हेलो दोस्तों, वेलकम टू ग्लोबल ज्ञान। तुसी अपनी डेली रूटीन विच किसे ना किसे नू क्वेश्चन जरूर करदे हो। एक क्वेश्चन तुसी बोल के करदे हो या फिर लिख के जिवें चैटिंग करदे टाइम व्हाट्सएप ते फेसबुक ते। जे तुसी एही क्वेश्चन इंग्लिश विच करो तां एक वधिया इंप्रेशन क्रिएट कर सकदे हो। इंग्लिश विच काफी अलग-अलग तरह दे क्वेश्चन हुंदे हन, पर इस वीडियो विच मैं कवर करांगा एक स्पैशल टाइप जिस नू कहंदे हन WH फैमिली क्वेश्चंस। WH फैमिली क्वेश्चंस ओ क्वेश्चन हन जो अपनी डेली रूटीन दे विच सब तो वध यूज होंदे हन। तां चलो दोस्तों स्टार्ट करदे हां। सब तो पहला इस दे वर्ड्स उपर एक निगाह मार लैने हां। ए हन ओ वर्ड्स व्हाट, हू, वेयर, व्हेन, व्हाई, व्हिच, हूज अते हाउ। हुण ए सारे वर्ड्स नू वन बाय वन करके आपां पूरे डिटेल विच डिस्कस करदे हां ते मैं तुहानू इन्हां दे सेंटेंसेस भी बना के दिखावांगा। सब तो पहला वर्ड हुंदा है व्हाट, इस दा मीनिंग है की। जदों आपां किसे ऑब्जेक्ट, आइडिया या एक्शन बारे जानना होवे तां आपां व्हाट दा इस्तेमाल करदे हां। इस दे सेंटेंसेस देखदे हां। व्हाट इज योर नेम, तुहाडा नाम की है। व्हाट आर यू डूइंग, तुसीं की कर रहे हो। व्हाट डू यू वांट, तुसीं की चाहुंदे हो। नेक्स्ट वर्ड है जी हू। हू दा मीनिंग है कौन। ਜਦੋਂ ਆਪਾਂ ਸਪੈਸ਼ਲ ਪਰਸਨ ਬਾਰੇ ਜਾਣਨਾ ਹੋਵੇ ਤਾਂ ਆਪਾਂ ਹੂ ਦਾ ਪ੍ਰਯੋਗ ਕਰਦੇ ਹਾਂ। ਇਸ ਦੇ ਸੈਂਟੈਂਸਿਸ ਨੂੰ ਦੇਖਦੇ ਹਾਂ। ਹੂ ਆਰ ਯੂ, ਤੁਸੀਂ ਕੌਣ ਹੋ। ਹੂ ਇਜ਼ ਦਾ ਪ੍ਰੈਜ਼ੀਡੈਂਟ ਆਫ ਇੰਡੀਆ, ਇੰਡੀਆ ਦਾ ਪ੍ਰੈਜ਼ੀਡੈਂਟ ਕੌਣ ਹੈ। ਹੂ ਇਜ਼ ਯੂਰ ਫੇਵਰੇਟ ਹੀਰੋ, ਤੁਹਾਡਾ ਪਸੰਦ ਦਾ ਹੀਰੋ ਕੌਣ ਹੈ। ਨੈਕਸਟ ਵਰਡ ਹੈ ਵੇਅਰ। ਵੇਅਰ ਦਾ ਮੀਨਿੰਗ ਹੁੰਦਾ ਹੈ ਕਿੱਥੇ। ਜਦੋਂ ਤੁਸੀਂ ਕੋਈ ਸਪੈਸ਼ਲ ਪਲੇਸ ਬਾਰੇ ਜਾਣਨਾ ਹੋਵੇ ਤਾਂ ਤੁਸੀਂ ਵੇਅਰ ਦਾ ਯੂਜ਼ ਕਰਦੇ ਹੋ। ਇਸ ਦੇ ਸੈਂਟੈਂਸਿਸ ਦੇਖ ਲੈਂਦੇ ਹਾਂ, ਉਸ ਤੋਂ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋ ਜਾਵੇਗਾ। ਵੇਅਰ ਆਰ ਯੂ, ਤੁਸੀਂ ਕਿੱਥੇ ਹੋ। ਵੇਅਰ ਆਰ ਯੂ ਫਰੋਮ, ਤੁਸੀਂ ਕਿੱਥੋਂ ਹੋ। ਵੇਅਰ ਆਰ ਯੂ ਗੋਇੰਗ, ਤੁਸੀਂ ਕਿੱਥੇ ਜਾ ਰਹੇ ਹੋ। ਨੈਕਸਟ ਵਰਡ ਹੈ ਵੈਨ। ਇਸ ਦਾ ਮੀਨਿੰਗ ਹੈ ਕਦੋਂ। ਜਦੋਂ ਆਪਾਂ ਕੋਈ ਪਰਟੀਕੁਲਰ ਟਾਈਮ ਜਾਣਨਾ ਹੋਵੇ ਆਪਾਂ ਵੈਨ ਦਾ ਪ੍ਰਯੋਗ ਕਰਦੇ ਹਾਂ। ਇਸ ਦੇ ਸੈਂਟੈਂਸਿਸ ਦੇਖ ਲੈਂਦੇ ਹਾਂ। ਵੈਨ ਵਰ ਯੂ ਬੋਰਨ, ਤੁਹਾਡਾ ਜਨਮ ਕਦੋਂ ਹੋਇਆ। When you are free, ਤੁਸੀਂ ਕਦੋਂ ਫ੍ਰੀ ਹੋ। When do you wake up, ਤੁਸੀਂ ਕਦੋਂ ਉੱਠਦੇ ਹੋ। ਨੈਕਸਟ ਵਰਡ ਦੇਖਦੇ ਹਾਂ why। ਇਸ ਦਾ ਮੀਨਿੰਗ ਹੁੰਦਾ ਹੈ ਕਿਉਂ। ਜਦੋਂ ਕੋਈ ਪਰਟੀਕੁਲਰ ਰੀਜ਼ਨ ਜਾਣਨਾ ਹੋਵੇ ਤਾਂ ਆਪਾਂ why ਦਾ ਯੂਜ਼ ਕਰਦੇ ਹਾਂ। ਇਸ ਦੇ ਸੈਂਟੈਂਸਿਸ ਉੱਪਰ ਇੱਕ ਨਗਾਹ ਮਾਰਦੇ ਹਾਂ। Why are you so late, ਤੁਸੀਂ ਇੰਨਾ ਲੇਟ ਕਿਉਂ ਹੋ। Why did you get so angry, ਤੁਹਾਨੂੰ ਇੰਨਾ ਗੁੱਸਾ ਕਿਉਂ ਆਇਆ। Why are you silent, ਤੁਸੀਂ ਚੁੱਪ ਕਿਉਂ ਹੋ। ਨੈਕਸਟ ਵਰਡ ਹੈ ਵਿੱਚ। ਵਿੱਚ ਦਾ ਮੀਨਿੰਗ ਹੁੰਦਾ ਹੈ ਕਿਹੜਾ। ਜਦੋਂ ਆਪਾਂ ਪਰਟੀਕੁਲਰ ਥਿੰਗਸ ਬਾਰੇ ਜਾਣਨਾ ਹੋਵੇ ਤਾਂ ਆਪਾਂ ਵਿੱਚ ਦਾ ਯੂਜ਼ ਕਰਦੇ ਹਾਂ। ਇਸ ਦੇ ਸੈਂਟੈਂਸਿਸ ਇਸ ਪ੍ਰਕਾਰ ਹਨ। ਵਿੱਚ ਇਜ਼ ਦਾ ਬੈਸਟ ਬੁੱਕ ਯੂ ਹੈਵ ਐਵਰ ਰੀਡ, ਤੁਸੀਂ ਸਭ ਤੋਂ ਵਧੀਆ ਕਿਤਾਬ ਕਿਹੜੀ ਪੜ੍ਹੀ ਹੈ। ਵਿੱਚ ਵਾਜ ਯੂਰ ਫਸਟ ਕਾਰ, ਤੁਹਾਡੀ ਪਹਿਲੀ ਕਾਰ ਕਿਹੜੀ ਸੀ। ਵਿੱਚ ਡਰੈਸ ਸ਼ੁੱਡ ਆਈ ਵੇਅਰ ਫੋਰ ਦਾ ਪਾਰਟੀ, ਮੈਨੂੰ ਪਾਰਟੀ ਲਈ ਕਿਹੜੀ ਡਰੈਸ ਪਹਿਨਣੀ ਚਾਹੀਦੀ ਹੈ। ਨੈਕਸਟ ਵਰਡ ਦੇਖਦੇ ਹਾਂ। ਨੈਕਸਟ ਵਰਡ ਹੈ ਹੂਜ਼। ਹੂਜ਼ ਦਾ ਮੀਨਿੰਗ ਹੁੰਦਾ ਹੈ ਕਿਸ ਦਾ। ਜਦੋਂ ਆਪਾਂ ਕਿਸੇ ਸਪੈਸ਼ਲ ਪਰਟੀਕੁਲਰ ਪਰਸਨ ਬਾਰੇ ਜਾਣਨਾ ਹੋਵੇ ਤਾਂ ਆਪਾਂ ਯੂਜ਼ ਕਰਦੇ ਹਾਂ ਹੂਜ਼। ਇਸ ਦੇ ਸੈਂਟੈਂਸਿਸ ਦੇਖਦੇ ਹਾਂ। ਹੂਜ਼ ਨੇਮ ਇਜ਼ ਰਵੀ ਹੇਅਰ, ਇੱਥੇ ਰਵੀ ਕਿਸ ਦਾ ਨਾਮ ਹੈ। ਹੂਜ਼ ਬਰਥਡੇ ਇਜ਼ ਟੂਡੇ, ਅੱਜ ਕਿਸ ਦਾ ਜਨਮਦਿਨ ਹੈ। ਹੂਜ਼ ਬੈਗ ਇਜ਼ ਦਿਸ, ਇਹ ਕਿਸ ਦਾ ਬੈਗ ਹੈ। ਨੈਕਸਟ ਵਰਡ ਹੈ ਹਾਓ। ਹਾਓ ਦਾ ਮੀਨਿੰਗ ਹੁੰਦਾ ਹੈ ਕਿਵੇਂ। ਜਦੋਂ ਕੋਈ ਆਪਾਂ ਪਰਟੀਕੁਲਰ ਮੈਥਡ ਜਾਣਨਾ ਹੋਵੇ ਤਾਂ ਆਪਾਂ ਯੂਜ਼ ਕਰਦੇ ਹਾਂ ਹਾਓ। ਇਸ ਦੇ ਸੈਂਟੈਂਸਿਸ ਇਸ ਪ੍ਰਕਾਰ ਹਨ। ਹਾਓ ਆਰ ਯੂ, ਤੁਸੀਂ ਕਿਵੇਂ ਹੋ। ਹਾਓ ਆਰ ਯੂਰ ਡੇ, ਤੁਹਾਡਾ ਦਿਨ ਕਿਵੇਂ ਰਿਹਾ। How did you come here? ਤੁਸੀਂ ਇੱਥੇ ਕਿਵੇਂ ਆਏ। How ਦੇ ਨਾਲ ਕੁਝ ਹੋਰ ਵਰਡਸ ਲੱਗ ਜਾਣ ਜਿਵੇਂ many, much, long, far, ਤਾਂ ਇਸ ਦਾ ਮੀਨਿੰਗ ਚੇਂਜ ਹੋ ਜਾਂਦਾ ਹੈ। ਹੁਣ ਦੇਖਦੇ ਹਾਂ ਇਸ ਤਰ੍ਹਾਂ ਦੇ ਸੈਂਟੈਂਸਿਸ। ਸਭ ਤੋਂ ਪਹਿਲਾਂ how many। ਜਦੋਂ ਕੋਈ ਕੁਆਂਟਿਟੀ ਜਾਣਨੀ ਹੋਵੇ ਜੋ ਕਿ ਕਾਊਂਟੇਬਲ ਹੋਵੇ ਤਾਂ ਆਪਾਂ how many ਦਾ ਯੂਜ਼ ਕਰਦੇ ਹਾਂ। ਇਸ ਦੇ ਸੈਂਟੈਂਸਿਸ ਦੇਖਦੇ ਹਾਂ। How many brothers do you have? ਤੁਹਾਡੇ ਕਿੰਨੇ ਭਰਾ ਹਨ। How many members are there in your family? ਤੁਹਾਡੇ ਪਰਿਵਾਰ ਵਿੱਚ ਕਿੰਨੇ ਮੈਂਬਰ ਹਨ।
How many languages can you speak? Tusi kinniya bhasha bol sakde ho? Idda hi jadon how de naal much lag janda hai ta apa use karde han price janan layi ya fir uncountable noun layi. Is the sentences dekhde han. How much time did you spend on Facebook? Tusi Facebook upar kinna sama bateet karde ho? How much water do you drink? Tusi kinna pani pinde ho? How much did you pay for this dress? Tusi is dress layi kinne paise da bhugtan kita? Idda hi jadon how de naal far lagya hoye tan koi particular distance janan layi apa is da use karde han. Jive ki is the sentences dekhde han. How far is Chandigarh from Delhi? Delhi ton Chandigarh di duri kinni hai? How far can you see? Tusi kinni dur dekh sakde ho? How far do you live from airport? Tusi airport to kinni dur rehnde ho? Idda hi jadon how de naal long lagya hove ta apa us nu use karde han duration of time janan layi. Inna de sentences dekhde han. How long have you been working? Tusi kadon to kam karde ho? How long should I wait? Mainu kinna time intezar karna hovega? ਇਹ ਸਨ WH ਫੈਮਿਲੀ ਕੁਐਸਚਨਸ ਤੇ ਉਹਨਾਂ ਦੇ ਕੁਝ ਸੈਂਟੈਂਸਸ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਥੈਂਕਸ ਫਾਰ ਵਾਚਿੰਗ